a South Asian Canadian channel. वाई मीडिया ग्रुप के सारे दर्शकों को इंद्रजीत सिंह बख्शलो प्यार भरी सत श्री अकाल दोस्तों, ग्राउंड जीरो च तुहाडा स्वागत है। तो मेरे नाल मेरे सहयोगी विनय शर्मा जी भी जुड़ चुके हैं, उन्होंने भी नाल लैने। विनय जी, ग्राउंड जीरो च तुहाडा बहुत बहुत स्वागत है। धन्यवाद जी, नाल ही सारे लिस्टर दर्शकों का भी निघा स्वागत जी। अज दोस्तों जिन्हां मुद्दों पर गलबात करांगे उन्हां दे विच सारे नालों अहम मुद्दा जिहड़ा हैगा वह किसानां नाल रिलेटिड ही है, क्योंकि किसानां दा अंदोलन जिहड़ा वह खत्म हो चुके है। तो लगातार आपां वेख रहे हां कि किसानां दे वलों राजनीति दे विच जाण नूं लै के क्यास क्यारियां जिहड़ियां सन उह हमेशा सुणन नूं मिल रहियां ने। गुरनाम सिंह चनूनी जिहड़े ने उह नवीं पार्टी दा ऐलान जिहड़ा उह कर सकदे ने। कल चंडीगढ़ दे विच उहनां नूं प्रैस कॉन्फ्रेंस सद्दी गई है, उस ते वी गलबात करांगे। गल करांगे चन्नी सरकार विच आखिरकार नवजोत सिंह सिद्धू दी चल गई है, ते सिद्धार्थ चट्टोपाध्याय जिहड़े ने नवें DGP जिहड़े ने उह वी लगा दित्ते गए ने। उत्थे ओमिक्रोन नूं लै के दहशत जिहड़ी है उह काफ़ी वध गई है, ते इही कारण है कि पूरे देश दे विच भी जिहड़े आ लगभग 84 तो वध केसिस जिहड़े ने उह सामने आए ने। उत्थे ही जेकर आपां गल करिए कर्नाटक दे कांग्रसी विधायक दा जिहड़ा बयान सामने आया बलात्कार नूं लै के, वह भी थोड़ा कितना ना कितने सुरखियां दे विच बनिया होया देश की राजनीति दे विच। उस दे उत्ते भी जिहड़ी आ उह गलबात करांगे, पर सारे नालों पहलां गल करांगे किसानां नूं लै के। किसान आगू गुरनाम सिंह चनूनी जिहड़े ने उह कल वड्डा ऐलान जिहड़ा ने उह कर सकदे आ, क्योंकि आपां पहला भी वेख्या सी गुरनाम सिंह चनूनी ने कहा कि 2022 दीआं चोणां दे विच उह पार्टी जिहड़ी हैगी है बनाउणगे अते इलैक्शन दा हिस्सा बणनगे। ते हुण आपां वेख पा रहे हां कि गुरनाम सिंह चनूनी ने कल चंडीगढ़ दे विच इक प्रैस कॉन्फ्रेंस सद्दी है, ते जो क्यास क्यारियां ने उही लगाईआं जा रहीआं ने कि उह नवीं पार्टी दा ऐलान करनगे 2022 दीआं चोणां नूं लै के। रणनीति नूं वी जिहड़ा हैगा मीडिया दे नाल सांझा करनगे, क्योंकि आपां वेख्या है कि हुण किसानी अंदोलन जिहड़ा उह जित के घर वापस परत आ चुके ने, ते हुण किसान जिहड़े ने खुले तौर ते 2022 दीआं चोणां दे विच पूर्ण तौर ते हिस्सा लै सकदे ने। इही कारण है कि कल हो सकदा है कि गुरनाम सिंह चनूनी चंडीगढ़ दे विच प्रैस कॉन्फ्रेंस करके वड्डा ऐलान जिहड़ा उह कर सकदे ने। ज़्यादा जानकारी विनय जी तो लैंदे आ। विनय जी चंडीगढ़ तो वाई मीडिया नूं कवर करदे ने, ते कल उहनां दा हिस्सा भी होणगे उस प्रैस कॉन्फ्रेंस दा, उस नूं लै के किस तरह दी तैयारियां ने, उत्थे की कुछ हो सकदा है, इस ते उहनां नाल गल करदे आ। विनय जी की लगता है कि गुरनाम सिंह चनूनी जिहड़े ने उह कल कोई वड्डा ऐलान करनगे? जी हाँ, पहले उन्होंने कई बार इंडिकेट किया है कि जिहड़े है वह 117 कॉन्स्टिट्यूएंसी के उत्ते अपने जिहड़े कैंडीडेट्स हैगे आ उल्टे फील्ड करनगे। ते हुण जिहड़ी है सियासत, क्योंकि किसानी दा जिहड़ा संयुक्त किसान मोर्चा के अंदर बार बार हुण इह लगता है कि जिहड़ा जिवें कि पहले यह गल चलती सी कि दो फड़ हो सकते हैं। हुण राजेवाल साहब का अपना हैगा अपना उगरा जिहड़े जथेबंदी उन्हों का अपना स्टैंड हैगा, ते नाल जिहड़ी है एक नई टेंशन हुई है कि किसी एक जिहड़ी है डिबेट छिड़ पिया है कि संयुक्त किसान मोर्चा नूं जिहड़ा है उन्हां नूं अपना सिर्फ जिवें अज तक वो अपनी लड़ाई लड़दे आए है उन्हां नूं अदां ही अपना अंदोलन बरकरार रखना चाहिए या एकजुट रहना चाहिए, या फिर उन्होंने जिहड़ा लोकतंत्र प्रणाली का हिस्सा बन के जिहड़ी है अपनी लड़ाई अगे लैके जानी चाहिए है। इहदे उत्ते जिहड़ी है 32 जथेबंदियां दी जिहड़ी है 32 तो दे अंदर जिहड़ी 25 जथेबंदियां दी जिहड़ी मीटिंग हुई है उन्हां दा इक मत जिहड़ा सीगा इह एकजुट इह मत सीगा कि तुसीं अपने जिहड़ी इंपोर्टेंस हैगी है जिहड़ा असीं तुसीं इन्ना वड्डे जिहड़ी लड़ाई भी जित्ती है उहनूं तुसीं डैल्यूट ना करो अपनी इंपोर्टेंस नूं, क्योंकि जिवें तुसीं वख वख पार्टियां दे अंदर जाओगे उहदे नाल जो है तुहाडा अक्स जिहड़ा हैगा उह बहुत ज्यादा डिग जाएगा। दूजी गल हैगी है जे इफ एट ऑल जे तुहानूं लड़ना ही है इलैक्शन, ते एकजुट हो के अपने किसानां नूं जिहड़ी इक पार्टी बना के जिहड़ी है इलैक्शन च उतरना चाहीदा। जे तुसीं इदां अलायंसिस करोगे, मान लो राजेवाल साहब आम आदमी पार्टी नाल जुड़दे आ या बाकी कोई श्रोमणी अकाली दल या कांग्रेस नाल जुड़दा है, ते फिर संयुक्त किसान मोर्चा दा जिहड़ा पूरी दी पूरी जिहड़ी उहनां दी आइडियोलॉजी है उहदे च उह आइडियोलॉजी जिहड़ी है लोकां नूं रास नहीं आए। ਤਾਂ ਕਰਕੇ ਅਸੀਂ ਵੇਖਦੇ ਹਾਂ ਕਿ ਕਾਫੀ ਡਿਬੇਟ ਰਾਜੇਵਾਲ ਤਲੇਵਾਲ ਸਾਹਿਬ ਦੇ ਨਾਲ ਹੁਣ ਉਗਰਾਂ ਜਿਹੜੀ ਜਥੇਬੰਦੀ ਹੈ ਉਹਨਾਂ ਦੇ ਜਿਹੜੇ ਆ ਵਿਚਾਰ ਆਪਸ ਨਹੀਂ ਮਿਲਦੇ ਪਏ ਆ। ਹਾਲਾਂਕਿ ਇੱਥੇ ਤੱਕ ਕਿ ਕੋਈ ਕਹਿੰਦਾ ਟੋਲ ਪਲਾਜ਼ੇ ਹੋਣੇ ਚਾਹੀਦੇ, ਕੋਈ ਕਹਿੰਦਾ ਟੋਲ ਪਲਾਜ਼ੇ ਨਹੀਂ ਹੋਣੇ ਚਾਹੀਦੇ ਆ, ਤੇ ਇਦਾਂ ਦਾ ਜਿਹੜਾ ਮਾਹੌਲ ਹੈਗਾ। ਪਰ ਕੱਲ ਜਦ ਆਪਾਂ ਖਾਸ ਕਰਕੇ ਸਪੈਸੀਫਿਕਲੀ ਚੜੋਨੀ ਸਾਹਿਬ ਦੀ ਗੱਲ ਕਰਦੇ ਹਾਂ, ਉਹ ਮੇਰੇ ਖਿਆਲ ਇਹਦੇ ਉੱਤੇ ਜਿਹੜਾ ਆਪਣੀ ਸਿਚੁਏਸ਼ਨ ਸਟੈਂਡ ਕਾਫੀ ਪਹਿਲੇ ਤੋਂ ਉਹਨੇ ਕਲੀਅਰ ਰੱਖਿਆ। ਹੁਣ ਜਿਹੜੀ ਅਗਲੀ ਗੱਲ ਹੋਣੀ ਹੈ ਕਿ ਉਹ
ਕਿਹੜੇ ਹਲਕਿਆਂ ਦੇ ਅੰਦਰ ਕਿਹੜੇ ਹੈਵੀ ਜਿਹੜੇ ਹੈਵੀ ਵੇਟ ਉਹਨਾਂ ਕੋਲ ਕੈਂਡੀਡੇਟਸ ਹੈਗੇ ਆ ਜਿਹੜੇ ਕਿ ਉਹ ਹੈਵੀ ਵੇਟ ਅਪੋਜਿਟ ਪਾਰਟੀ ਦੇ ਹੈਵੀ ਵੇਟ ਦੇ ਅਗੇਂ ਜਿਹੜੇ ਉਤਾਰਨਗੇ ਕੁਛ ਏਦਾਂ ਦੀ ਗੱਲ ਜਿਹੜੀ ਹੈ ਉਹ ਕੱਲ ਐਲਾਨੀ ਜਾ ਸਕਦੀ ਹੈ। ਬਿਲਕੁਲ ਵਿਨੀ ਜੀ, ਪਰ ਇੱਕ ਗੱਲ ਸਾਫ਼ ਹੈ ਕਿ ਜਦੋਂ ਇਹ ਇਲੈਕਸ਼ਨ ਲੜ ਰਹੇ ਸਨ, ਸੋਰੀ, ਜਦੋਂ ਇਹ ਅੰਦੋਲਨ ਲੜ ਰਹੇ ਸਨ, ਭਾਵੇਂ ਕਿ ਉਸ ਸਮੇਂ ਵੀ ਕਈ ਵਾਰੀ ਜਿਹੜਾ ਹੈਗਾ ਆਪਾਂ ਵੇਖਿਆ ਕਿ ਮੁੱਦਿਆਂ 'ਤੇ ਵੱਖ ਵੱਖ ਰਾਏ ਸੀ, ਪਰ ਇਹ ਇੱਕਜੁੱਟ ਸੀ। ਅੱਜ ਉਹ ਉੱਥੋਂ ਤਾਂ ਉਹ ਜਿੱਤ ਪ੍ਰਾਪਤ ਕਰਕੇ ਵਾਪਸ ਘਰਾਂ ਨੂੰ ਪਰਤ ਗਏ ਨੇ। ਆਪਾਂ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਜਗਜੀਤ ਸਿੰਘ ਡੱਲੇਵਾਲ ਦੀ ਗੱਲ ਕਰੀਏ ਤਾਂ ਉਹ ਖੁਦ ਰਾਜੇਵਾਲ ਉਹਨਾਂ 'ਤੇ ਜਿਹੜੇ ਹੈਗੇ ਗੰਭੀਰ ਆਰੋਪ ਲਗਾ ਰਹੇ ਨੇ। ਰਾਜੇਵਾਲ ਉਹਨਾਂ ਨੇ ਉਹਨਾਂ ਨੂੰ RSS ਦਾ ਵੀ ਮੈਂਬਰ ਤੱਕ ਜਿਹੜਾ ਹੈਗਾ ਸੀ ਉਹ ਕਿਹਾ ਹੈਗਾ ਸੀ। ਪੈਸਿਆਂ ਦੀ ਗੱਲ ਕਰੀਏ ਤਾਂ ਪੈਸਿਆਂ ਨੂੰ ਲੈ ਕੇ ਵੀ ਜਿਹੜਾ ਹੈਗਾ ਉਹ ਵਿਵਾਦ ਸਾਹਮਣੇ ਆ ਚੁੱਕਿਆ ਹੈਗਾ। ਤੁਹਾਨੂੰ ਲੱਗਦਾ ਕਿ ਉੱਥੋਂ ਦਾ ਪ੍ਰੋਗਰਾਮ ਖਤਮ ਹੋਣ ਤੋਂ ਬਾਅਦ ਜਿਸ ਤਰ੍ਹਾਂ ਅਲੱਗ ਥਲੱਗ ਹੁੰਦੇ ਪਏ ਨੇ ਕਿਸਾਨ ਆਗੂ, ਆਉਣ ਵਾਲੇ ਦਿਨਾਂ ਦੇ ਵਿੱਚ ਵੱਖ ਵੱਖ ਪਾਰਟੀਆਂ ਦੇ ਵਿੱਚ ਤਾਂ ਉਹਨਾਂ ਨੂੰ ਆਪਾਂ ਵੇਖਾਂਗੇ ਹੀ ਜਾ ਰਹੇ ਹੋਣਗੇ, ਪਰ ਇੱਕ ਦੂਜੇ ਦੇ ਖਿਲਾਫ਼ ਵੀ ਜਿਹੜੇ ਹੈਗੇ ਆ ਉਹ ਬਿਆਨਬਾਜ਼ੀ ਕਰਕੇ ਜਿਹੜਾ ਹੈਗਾ ਇੱਕ ਤਰ੍ਹਾਂ ਦਾ ਜੋ ਅਕਸ ਅੱਜ ਲੋਕਾਂ ਦੇ ਮਨਾਂ ਦੇ ਵਿੱਚ ਕਿਸਾਨੀ ਅੰਦੋਲਨ ਨੂੰ ਲੈ ਕੇ ਬਣਿਆ ਸੀ ਉਹ ਵੀ ਖਰਾਬ ਹੋਵੇਗਾ। ਜੀ ਬਿਲਕੁਲ, ਹੁਣ ਇਹੀ ਚਿੰਤਾ ਹੈਗੀ ਹੈ ਲੋਕਾਂ ਨੂੰ ਕਿ ਇਹ ਇੰਨਾ ਬੜੀ ਮੁਸ਼ਕਲ ਨਾਲ ਜਿਹੜਾ ਪਹਿਲੀ ਵਾਰੀ ਹੋਇਆ ਸੀ ਇਤਿਹਾਸ 'ਚ ਕਿ 32 ਜਥੇਬੰਦੀਆਂ ਇੱਕ ਮੁੱਦੇ ਦੇ ਉੱਤੇ ਜਿਹੜੇ ਆ ਇੱਕ ਸਟੈਂਡ ਲੈ ਕੇ ਜਿਹੜਾ ਉਹਨਾਂ ਨੇ ਇਕੱਠੇ ਰਹੇ ਤੇ ਬੜਾ ਤੁਸੀਂ ਦੇਖੋ ਇੱਕ ਪਰਿਵਾਰ ਦੇ ਅੰਦਰ ਵੀ ਹਰ ਕਿਸੇ ਦਾ ਅਲੱਗ ਅਲੱਗ ਮਤ ਹੁੰਦਾ ਹੈ ਤੇ ਇਕੱਠੇ ਰੱਖਣਾ ਜਿਹੜੀ ਹੈ ਉਹਨਾਂ ਨੂੰ ਵੀ ਬਹੁਤ ਜਿਹੜਾ ਮੁਸ਼ਕਲ ਹੋ ਜਾਂਦਾ ਕਈ ਵਾਰੀ, ਪਰ ਇੱਥੇ 32 ਜਥੇਬੰਦੀਆਂ ਜਿਹੜੀ ਹੈਗੀ ਆ ਉਹ ਇੱਕਜੁੱਟ ਰਹੇ ਨੇ। ਪਰ ਮਾਹੌਲ ਏਦਾਂ ਦਾ ਹੈਗਾ ਇਸ ਟਾਈਮ 'ਚ ਸਿਆਸੀ ਮਾਹੌਲ ਜਿਹੜਾ ਹੈਗਾ ਕਿਉਂਕਿ ਹਰ ਕਿਤੇ ਜਿਹੜੀ ਹੈ ਇਹਨਾਂ ਨੂੰ ਵੱਡੇ ਟੋਲ ਪ੍ਰੋਮਿਸਿਸ ਕੀਤੇ ਜਾ ਰਹੇ ਨੇ ਸਿਆਸਤਦਾਨ ਵੱਲੋਂ। ਇਹ ਕੋਸ਼ਿਸ਼ ਕਾਫੀ ਟਾਈਮ ਤੋਂ ਚੱਲਦੀ ਪਈ ਸੀ ਕਿ ਕਿਸਾਨ ਜਥੇਬੰਦੀਆਂ ਦੇ ਅੰਦਰ ਜਿਹੜੀ ਆ ਫੁੱਟ ਕਿਵੇਂ ਪਾਈ ਜਾਏ, ਉਹਨਾਂ ਨੂੰ ਪੋਲੀਟੀਕਲ ਐਂਬੀਸ਼ਨਸ ਨੂੰ ਵੀ ਜਿਹੜਾ ਹੈ ਉਹ ਕੀ ਕਹਿੰਦੇ ਫਲੇਅਰ, ਉਹਨਾਂ ਦੇ ਜਿਹੜੇ ਇਸ਼ੂਜ਼ ਹੈਗੇ, ਉਹਨਾਂ ਦੇ ਜਿਹੜੀ ਆਕਾਂਸ਼ਾ ਹੈ, ਮਹੱਤਵਕਾਂਸ਼ਾ ਹੈਗੀ ਆ, ਉਹਨਾਂ ਨੂੰ ਏਅਰ ਦਿੱਤਾ ਜਾ ਰਿਹਾ, ਉਹਨਾਂ ਨੂੰ ਹਵਾ ਦਿੱਤੀ ਜਾ ਰਹੀ ਹੈ ਤਾਂ ਕਿ ਤੁਸੀਂ ਵੀ ਕੱਲ੍ਹ ਨੂੰ ਜਿਹੜੀ ਹੈ ਮੰਤਰੀ ਬਣ ਸਕਦੇ ਹੋ। ਤੇ ਇਹ ਜਿਹੜੀ ਲੜਾਈ ਹੈਗੀ ਆ ਆਈਡੀਓਲੋਜੀ ਦੀ ਲੜਾਈ ਸੀਗੀ, ਜੇ ਆਈਡੀਓਲੋਜੀ ਦੀ ਇਹ ਲੜਾਈ ਨਹੀਂ ਰਹਿ ਗਈ, ਜੇ ਉਹ ਸੋਚ ਜਿਹੜੀ ਉਹ ਡਿੱਗ ਪਈ, ਇਹਨਾਂ ਦਾ ਅਕਸ ਜੇ ਜਿੱਤ ਗਿਆ ਤੇ ਲੋਕਾਂ ਦੀ ਜਿਹੜੀ ਸਪੋਰਟ ਅੱਜ ਤੱਕ ਇਹਨਾਂ ਨੂੰ ਮਿਲੀ ਹੈ ਸੈਂਟੀਮੈਂਟਲ ਫਿਜ਼ੀਕਲੀ ਜਿਹੜੀ ਆ ਜਾਂ ਮੋਰਲ ਬੇਸਿਸ ਤੇ ਉਹ ਜਿਹੜੀ ਹੈ ਉਹ ਉਹਨਾਂ ਤੋਂ ਲੋਕ ਜਿਹੜੇ ਖਿੱਚ ਲੈਣਗੇ। ਦ ਮੂਮੈਂਟ ਜਿਸ ਤੁਸੀਂ ਅੰਦਾਜ਼ਾ ਲਾਓ ਹਾਈਪੋਥੈਟੀਕਲ ਸਿਚੁਏਸ਼ਨ, ਰਾਜੇਵਾਲ ਸਾਹਿਬ ਆਮ ਆਦਮੀ ਪਾਰਟੀ ਜੁਆਇਨ ਕਰਦੇ ਆ, ਬਾਕੀ ਜਿਹੜੇ ਹੈਗੇ ਆ ਆਗੂ ਉਹ ਅਲੱਗ ਅਲੱਗ ਪਾਰਟੀਆਂ, ਕੋਈ ਕਾਂਗਰਸ ਜਾਂ ਅਕਾਲੀ ਦਲ ਜੁਆਇਨ ਕਰਦਾ, ਫਿਰ ਬੱਚਿਆ ਕੀ ਹੈ, ਸੁਖਬੀਰ ਸਿੰਘ ਕਿਸਾਨ ਮੋਰਚਾ ਜਿਹੜਾ ਉਹ ਇੱਕਦਮ ਖਤਮ ਹੋ ਜਾਊਗਾ। ਤੁਸੀਂ ਬਲਬੀਰ ਸਿੰਘ ਰਾਜੇਵਾਲ ਉਹਨਾਂ ਦੀ ਗੱਲ ਕਹੀ ਹੈ ਤੇ ਇਹ ਵੀ ਦੱਸਿਆ ਕਿ ਹੋ ਸਕਦਾ ਹੈ ਕਿ ਉਹ ਆਮ ਆਦਮੀ ਪਾਰਟੀ ਦਾ ਹਿੱਸਾ ਹੋ ਸਕਦੇ ਨੇ, ਤਾਂ ਕੀ ਮੰਨ ਲਿਆ ਜਾਵੇ ਕਿ ਆਮ ਆਦਮੀ ਪਾਰਟੀ ਕੋਲ ਨੂੰ ਜਿਹੜਾ ਮੁੱਖ ਮੰਤਰੀ ਦਾ ਚਿਹਰਾ ਜਿਹੜਾ ਹੈਗਾ ਉਹ ਬਲਬੀਰ ਸਿੰਘ ਰਾਜੇਵਾਲ ਦੇ ਰੂਪ 'ਚ ਮਿਲੇਗਾ? ਜੀ, ਚਰਚਾ ਇਹਦੇ 'ਤੇ ਪੂਰੀ ਜਿਹੜੀ ਹੈ ਗਰਮ ਹੈਗੀ ਹੈ ਸਿਆਸਤ ਦੇ ਬਾਜ਼ਾਰ ਦੇ ਅੰਦਰ, ਪਰ ਹੋ ਸਕਦਾ ਹੈ ਕਿ ਰਾਜੇਵਾਲ ਸਾਹਿਬ ਨੇ ਆਪ ਇਸ ਚੀਜ਼ ਦਾ ਖੰਡਨ ਨਹੀਂ ਕੀਤਾ, ਉਹਨਾਂ ਦੀ ਜਿਹੜੀ ਸ਼ਬਦਾਵਲੀ ਹੁੰਦੀ ਹੈ ਕਾਫੀ ਡਾਇਰੈਕਟ ਹੁੰਦੀ ਹੈ, ਉਹ ਕੋਈ ਪਰਹੇਜ਼ ਨਹੀਂ ਕਰਦੇ ਹੁੰਦੇ, ਸ਼ਬਦਾਂ ਦਾ ਜ਼ਿਆਦਾ ਫੇਰ ਬਦਲ ਨਹੀਂ ਕਰਦੇ, ਪਰ ਇਸ ਮੁੱਦੇ ਤੇ ਜਦ ਉਹਨਾਂ ਤੋਂ ਸਵਾਲ ਪੁੱਛੇ ਜਾਂਦੇ ਆ ਉਹਨਾਂ ਨੇ ਜਿਹੜਾ ਥੋੜਾ ਜਿਹਾ ਇੰਡੀਕੇਟ ਕੀਤਾ ਕਿ ਦੇਖਦੇ ਹਾਂ ਅਜੇ ਘਰ ਤੋਂ ਪਹੁੰਚ ਲੈਣ ਦੋ ਅੱਗੇ, ਇਹ ਲੱਗਦਾ ਹੈ ਕਿ ਕੁਛ ਨਾ ਕੁਛ ਇੰਡੀਕੇਸ਼ਨ ਜਿਹੜੀ ਹੈ ਰਾਜੇਵਾਲ ਸਾਹਿਬ ਵੱਲੋਂ ਜਿਹੜੀ ਹੈ ਕੁਛ ਨਾ ਕੁਛ ਇੰਡੀਕੇਸ਼ਨ ਜ਼ਰੂਰ ਆਏਗੀ। ਉਹ ਜੇ ਉਹਨਾਂ ਦਾ ਝੁਕਾਵ ਫਿਲਹਾਲ ਜਿਹੜਾ ਜੇ ਕਿਸੇ ਪਾਰਟੀ ਕੋਲ ਦੇ ਫੇਵਰ 'ਚ ਲੱਗਦਾ ਉਹ ਆਮ ਆਦਮੀ ਪਾਰਟੀ ਹੀ ਹੈਗੀ ਹੈ। ਬਿਲਕੁਲ, ਕਿਉਂਕਿ ਕੇਜਰੀਵਾਲ ਵੀ ਆਪਣੇ ਦੌਰੇ ਦੇ ਦੌਰਾਨ ਜਿਹੜਾ ਦੋ ਦਿਨਾਂ ਦਾ ਦੌਰਾ ਜਿਹੜਾ ਪੰਜਾਬ ਦਾ ਸੀ ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ 20 ਦਿਨਾਂ ਦੇ ਵਿੱਚ ਅਸੀਂ ਤੁਹਾਨੂੰ ਪੰਜਾਬ ਦਾ ਮੁੱਖ ਮੰਤਰੀ ਦੇ ਅਹੁਦੇ ਦਾ ਉਮੀਦਵਾਰ ਐਲਾਨਾਂਗੇ ਅਤੇ ਤੁਸੀਂ ਸਾਰੇ ਜਿਹੜੇ ਨੇ ਉਹ ਹੈਰਾਨ ਰਹਿ ਜਾਓਗੇ ਜਦੋਂ ਅਸੀਂ ਉਸ ਵਿਅਕਤੀ ਦਾ ਨਾਮ ਦਾ ਐਲਾਨ ਕਰਾਂਗੇ। ਭਾਵੇਂ ਕਿ ਮੀਡੀਆ ਦੇ ਵਿੱਚ ਚਰਚਾ ਜਿਹੜੀ ਆ ਉਹ ਬਲਬੀਰ ਸਿੰਘ ਰਾਜੇਵਾਲ ਨੂੰ ਲੈ ਕੇ ਲਗਾਤਾਰ ਪਿਛਲੇ ਕਾਫੀ ਸਮੇਂ ਤੋਂ ਬਣੀ ਹੋਈ ਹੈ, ਪਰ ਵੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਆਪਣਾ ਮੁੱਖ ਮੰਤਰੀ ਦੇ ਚਿਹਰੇ ਦਾ ਉਮੀਦਵਾਰ ਜਿਹੜਾ ਉਹ ਬਲਬੀਰ ਸਿੰਘ ਰਾਜੇਵਾਲ ਨੂੰ ਜਾਣਦੀ ਹੈ ਸਾਹਮਣੇ ਰੱਖਦੀ ਹੈ ਜਾਂ ਫਿਰ ਕੁਝ ਹੋਰ ਨਾਮ 'ਤੇ ਜਿਹੜਾ ਹੈਗਾ ਉਹ ਲੋਕਾਂ ਸਾਹਮਣੇ ਲੈ ਕੇ ਆਉਂਦੀ ਹੈ। ਇਹਦੇ ਨਾਲ ਹੀ ਗੱਲ ਕਰਾਂਗੇ ਹੁਣ ਚੰਨੀ ਸਰਕਾਰ ਵਿੱਚ ਆਖਿਰਕਾਰ ਨਵਜੋਤ ਸਿੰਘ ਸਿੱਧੂ ਦੀ ਚੱਲ ਗਈ ਹੈ। ਬਿਲਕੁਲ, ਨਵਜੋਤ ਸਿੰਘ ਸਿੱਧੂ ਪਿਛਲੇ ਕਾਫੀ ਸਮੇਂ ਤੋਂ ਜਦੋਂ ਤੋਂ ਚੰਨੀ ਮੁੱਖ ਮੰਤਰੀ ਬਣੇ ਨੇ ਚਰਨਜੀਤ ਸਿੰਘ ਚੰਨੀ, ਉਦੋਂ ਤੋਂ ਲਗਾਤਾਰ ਸਿਧਾਰਥ ਚਟੋ ਉਪਾਧਿਆ ਨੂੰ ਜਿਹੜਾ ਹੈਗਾ ਉਹ DGP ਬਣਾਉਣਾ ਚਾਹੁੰਦੇ ਸਨ, ਅਤੇ ਭਾਵੇਂ ਕਿ IPS ਸਹੋਤਾ ਜਿਹੜੇ ਸਨ ਉਹਨਾਂ ਨੂੰ ਕਾਰਜਕਾਰੀ DGP ਬਣਾਇਆ ਗਿਆ ਸੀ, ਪਰ ਦੇਰ ਰਾਤ ਜਿਹੜਾ ਹੈਗਾ ਵੱਡਾ ਫੈਸਲਾ ਹੋਇਆ DGP ਦੇ ਅਹੁਦੇ 'ਤੇ ਜਿਹੜੇ ਕਾਰਜਕਾਰੀ ਅਹੁਦੇ ਜਿਹੜਾ ਹੈਗਾ ਉਹ ਸਿਧਾਰਥ ਚਟੋ ਉਪਾਧਿਆ ਨੂੰ ਜਿਹੜਾ ਉਹ DGP ਬਣਾ ਦਿੱਤਾ ਗਿਆ ਹੈਗਾ। ਅਤੇ ਹੁਣ ਸਵਾਲ ਬੜੇ ਜਿਹੜੇ ਨੇ ਉਹ ਖੜ੍ਹੇ ਵੀ ਹੁੰਦੇ ਨੇ ਕਿ ਹੁਣ ਕਿਉਂਕਿ
ਆਪਾਂ ਨੂੰ ਵੀ ਪਤਾ ਕਿ 10 ਤੋਂ 15 ਦਿਨ ਹੀ ਰਹਿ ਗਏ ਨੇ ਜਦੋਂ ਇਲੈਕਸ਼ਨ ਕਮਿਸ਼ਨ ਵੱਲੋਂ ਚੋਣ ਜ਼ਾਬਤਾ ਜਿਹੜਾ ਉਹ ਲਗਾ ਦਿੱਤਾ ਜਾਵੇਗਾ ਅਤੇ ਇਸ ਸਮੇਂ ਇਸ ਬਦਲੀ ਨੂੰ ਕਿਸ ਨਜ਼ਰੀਏ ਦੇ ਨਾਲ ਵੇਖਿਆ ਜਾ ਰਿਹਾ ਰਾਜਨੀਤੀ ਦੇ ਤੌਰ 'ਤੇ ਜੇਕਰ ਆਪਾਂ ਗੱਲ ਕਰੀਏ ਵਿਨੇ ਜੀ ਕਿਵੇਂ ਵੇਖਦੇ ਹੋ ਸਿਧਾਰਥ ਚੱਟੋਪਾਧਿਆ ਦੀ ਇਸ ਜਿਹੜੀ ਬੜੀ ਬਦਲੀ ਹੋਈ ਹੈ ਖਾਸ ਕਰਕੇ ਉਸ ਨੂੰ ਲੈ ਕੇ ਕਿਉਂਕਿ ਹੁਣ DGP ਪੰਜਾਬ ਬਣ ਗਏ ਨੇ ਕੀ ਲੱਗਦਾ ਕਿ ਜੋ ਅਕਾਲੀ ਦਲ ਕਹਿ ਰਿਹਾ ਸੀ ਕਿ ਉਹਨਾਂ ਦੇ ਉੱਪਰ ਮਾਮਲੇ ਦਰਜ ਹੋਣਗੇ ਉਸ ਪ੍ਰਕਿਰਿਆ ਦੇ ਵਿੱਚ ਥੋੜ੍ਹੀ ਤੇਜ਼ੀ ਆਊਗੀ ਜੀ ਬਿਲਕੁਲ ਨਵਜੋਤ ਸਿੰਘ ਸਿੱਧੂ ਤਾਂ ਇੱਥੇ ਤੱਕ ਜਿਹੜੇ ਅਕਾਲੀ ਰੈਲੀ ਦੇ ਅੰਦਰ ਜਿਹੜਾ ਉਹਨਾਂ ਨੇ ਇੰਡੀਕੇਟ ਕੀਤਾ ਖੁੱਲ੍ਹੇ ਤੌਰ 'ਤੇ ਕਿਹਾ ਕਿ 2022 ਦੇ ਅੰਦਰ ਉਹੀ ਅਗਵਾਈ ਕਰਨਗੇ ਉਹ ਐਜ਼ ਏ ਪ੍ਰਧਾਨ ਕਹਿ ਰਹੇ ਸੀ ਜਾਂ 2022 ਦੇ ਅੰਦਰ ਜਿਹੜੇ ਆ ਉਹ ਕੀ ਇੰਡੀਕੇਟ ਕਰਨਾ ਚਾਹ ਰਹੇ ਸੀ ਲੱਗ ਇਹ ਰਿਹਾ ਸੀ ਉਦੋਂ ਦੀ ਗੱਲਾਂ ਸੋ ਕਿ ਉਹੀ ਜਿਹੜੇ ਆ ਮੁੱਖ ਮੰਤਰੀ ਹੋਣਗੇ 2022 ਦੇ ਅੰਦਰ ਹੁਣ ਹੌਲੇ ਹੌਲੇ ਨਵਜੋਤ ਸਿੰਘ ਸਿੱਧੂ ਦੇ ਜਿੰਨੇ ਵੀ ਇਸ਼ੂਜ਼ ਹੈਗੇ ਆ ਉਹ ਹੁਣ ਪ੍ਰੀਵੇਲ ਹੋਣੇ ਲੱਗ ਗਏ ਆ ਇਹ ਜਿਹੜਾ ਚੇਂਜ ਹੈਗਾ ਇਹ ਵੀ ਇੰਡੀਕੇਟ ਕਰਦਾ ਕਿ ਨਵਜੋਤ ਸਿੰਘ ਸਿੱਧੂ ਦਾ ਜਿਹੜਾ ਖੇਮਾ ਹੈਗਾ ਉਹ ਪੰਜਾਬ ਦੀ ਸਿਆਸਤ ਤੇ ਹੁਣ ਭਾਰੀ ਪੈ ਰਿਹਾ ਔਰ ਦੂਜੇ ਸ਼ਬਦਾਂ 'ਚ ਚੰਨੀ ਸਾਹਿਬ ਦੇ ਜਿਹੜੀ ਖੇਮਾ ਹੈਗਾ ਉਹਨਾਂ 'ਤੇ ਹੁਣ ਉਹ ਭਾਰੀ ਪੈਣ ਲੱਗ ਗਿਆ ਦੂਜੀ ਗੱਲ ਤੀਜੀ ਗੱਲ ਇਹ ਵੀ ਹੈਗੀ ਹੈ ਕਿ ਚੰਨੀ ਸਾਹਿਬ ਚਾਹੇ ਜਿਹੜਾ ਉਹ ਕੰਪਰੋਮਾਈਜ਼ ਕਰ ਲੈਣ ਆਪਣੀ ਪੋਜੀਸ਼ਨ ਦੇ ਹਿਸਾਬ ਨਾਲ ਪਰ ਨਵਜੋਤ ਸਿੰਘ ਸਿੱਧੂ ਨੇ ਪਹਿਲੇ ਇੰਡੀਕੇਟ ਕਰਤਾ ਹੈ ਕਿ ਮੈਂ ਕੰਪਰੋਮਾਈਜ਼ ਨਹੀਂ ਕਰੂੰਗਾ ਮੈਂ ਸ਼ੋਪੀਸ ਬਣ ਕੇ ਨਹੀਂ ਰਹੂੰਗਾ ਇਹ ਗੱਲ ਵੱਖਰੀ ਹੈ ਕਿ ਕਾਂਗਰਸ ਨੂੰ ਇਹ ਦਾਅ ਜਿਹੜਾ ਉਹਨਾਂ ਨੇ ਸ਼ੈਡਿਊਲ ਕਾਸਟ ਨੂੰ ਲੈ ਕੇ ਇੱਕ ਦਲਿਤ ਕੈਂਡੀਡੇਟ ਨੂੰ ਸੀਐਮ ਬਣਾ ਕੇ ਖੇਡਿਆ ਸੀ ਉਹਨੇ ਥੋੜੇ ਦਿਨਾਂ ਵਾਸਤੇ ਕਾਫੀ ਹੱਲਾਸ਼ੇਰੀ ਜ਼ਰੂਰ ਬਟੋਰੀ ਹੈ ਪਰ ਉਹ ਜਿਹੜਾ ਉਹ ਬੈਕਫਾਇਰ ਵੀ ਕਰ ਸਕਦਾ ਹੈ ਕਿਉਂਕਿ ਉਹਦੇ ਨਾਲ ਸ਼ੈਡਿਊਲ ਕਾਸਟ ਸਮਾਜ ਜਿਹੜਾ ਹੈਗਾ ਪੰਜਾਬ ਦੇ ਅੰਦਰ ਉਹ ਕਿਤੇ ਨਾ ਕਿਤੇ ਨਿਰਾਸ਼ ਹੋ ਸਕਦਾ ਪਰ ਨਵਜੋਤ ਸਿੰਘ ਸਿੱਧੂ ਕਿੰਨਾ ਨਿਰਾਸ਼ ਹੁੰਦਾ ਉਹ ਵੇਖਣ ਵਾਲੀ ਗੱਲ ਹੋਏਗੀ ਪਰ ਨਵਜੋਤ ਸਿੰਘ ਸਿੱਧੂ ਕਿਉਂਕਿ ਆਪ ਕਾਫੀ ਫਾਰਮ ਦੇ ਅੰਦਰ ਹੈਗੇ ਆ ਉਹ ਫੋਰ ਹਿਮ ਇਟਸ ਲਾਈਕ ਏ ਡੂ ਔਰ ਡਾਈ ਬੈਟਲ ਜੇ ਕੁਛ ਹੋਏਗਾ ਆਜ ਹੀ ਜਾਂ ਕਭੀ ਨਹੀਂ ਹਨਾ ਉਹ ਇਸ ਵਾਲੀ ਫਾਰਮ ਦੇ ਅੰਦਰ ਹੈਗੇ ਆ ਉਹ ਕਿਸੇ ਵੀ ਚੀਜ਼ ਦੇ ਨਾਲ ਕੰਪਰੋਮਾਈਜ਼ ਕਰਨ ਨੂੰ ਤਿਆਰ ਨਹੀਂ ਹੈਗੇ ਆ ਮੇਰੇ ਖਿਆਲ ਕਾਂਗਰਸ ਇਸ ਟਾਈਮ ਇਹ ਅਸੈਸ ਕਰਦੀ ਪਈ ਹੈ ਜਾਂ ਜੇ ਉਹ ਰਿਪਲੇਸ ਕਰਦੇ ਆ ਚਰਨਜੀਤ ਸਿੰਘ ਚੰਨੀ ਨੂੰ ਸਿੱਧੂ ਦੇ ਨਾਲ ਐਜ਼ ਏ ਸੀਐਮ ਕੈਂਡੀਡੇਟ ਤੇ ਕਿੰਨਾ ਨੁਕਸਾਨ ਜਿਹੜਾ ਹੈ ਕਿੰਨੀ ਸੀਟਾਂ ਤੇ ਹੋਏਗਾ ਖਾਸ ਕਰਕੇ ਦੁਆਬਾ ਰੀਜਨ ਦੇ ਅੰਦਰ ਜਲੰਧਰ ਦੇ ਜਿਹੜੀ ਕੌਂਸਟੀਚੁਐਂਸੀ ਹੈਗੀ ਹੈ ਦੁਆਬਾ ਦਾ ਜਿਹੜਾ ਇਲਾਕਾ ਹੈਗਾ ਉੱਥੇ ਕਿਉਂਕਿ ਉੱਥੇ ਸ਼ੈਡਿਊਲ ਕਾਸਟ ਕੰਸਟਰੇਸ਼ਨ ਬਹੁਤ ਜ਼ਿਆਦਾ ਹਾਈ ਹੈਗੀ ਹੈ ਉੱਥੇ ਉਹ ਜਿਹੜਾ ਮਾਪਦੰਡ ਉੱਥੇ ਦੇ ਜਿਹੜੇ ਉਹ ਪੈਮਾਨੇ ਲਾਉਂਦੇ ਪਏ ਆ ਇਸ ਟਾਈਮ ਜਿਹੜੇ ਉਹ ਉਹਦੇ ਉੱਤੇ ਡਿਪੈਂਡ ਕਰੇਗਾ ਜੇ ਉਹ ਬਹੁਤ ਜ਼ਿਆਦਾ ਬੈਕਫਾਇਰ ਕਰੇਗਾ ਸ਼ਾਇਦ ਸੀਐਮ ਚੰਨੀ ਕਾਰਗਰ ਰਹਿਣਗੇ ਆਪਣੀ ਕੁਰਸੀ ਤੇ ਜੇ ਨਹੀਂ ਜੇ ਐਂ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਦੀ ਵੇਵ ਹੈਗੀ ਹੈ ਕਿਉਂਕਿ ਬੰਦੇ ਦੀ ਵੇਵ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦੀ ਹੈ ਇਲੈਕਸ਼ਨ ਦੇ ਟਾਈਮ ਤੇ ਮੋਦੀ ਵੇਵ ਦੇ ਅੰਦਰ ਏਦਾਂ ਦੇ ਕੈਂਡੀਡੇਟ ਜਿੱਤ ਬਿਲਕੁਲ ਕਿ ਜਿਹਨਾਂ ਦਾ ਕਦੇ ਵੀ ਨਾਂ ਵੀ ਨਹੀਂ ਸੁਣਿਆ ਸੀ ਸੇਮ ਦਿੱਲੀ ਦੇ ਅੰਦਰ ਕੇਜਰੀਵਾਲ ਦੀ ਜਦ ਵੇਵ ਸੀ ਏਦਾਂ ਦੇ ਨਵੇਂ ਕੈਂਡੀਡੇਟ ਜਿਹੜੇ ਉਹ ਜਿੱਤ ਗਏ ਸੀ ਤੇ ਸਿੱਧੂ ਦੀ ਵੇਵ ਅਸੀਂ ਇਹ ਕਹਿ ਸਕਦੇ ਹਾਂ ਇਸ ਟਾਈਮ ਸਿੱਧੂ ਦੀ ਵੇਵ ਪੰਜਾਬ ਦੇ ਅੰਦਰ ਦੀ ਕਾਂਗਰਸ ਅੰਦਰ ਹੈਗੀ ਹੈ ਤੇ ਉਹ ਜਿਹੜਾ ਸੈਂਟੀਮੈਂਟ ਇਸ ਟਾਈਮ ਕਾਫੀ ਪੋਜ਼ਿਟਿਵ ਹੈਗਾ ਸਿੱਧੂ ਨੂੰ ਲੈ ਕੇ ਜਿਵੇਂ ਕਿ ਮੈਂ ਆਪਾਂ ਗੱਲ ਕਰ ਰਹੇ ਕਿ ਨਵਜੋਤ ਸਿੰਘ ਸਿੱਧੂ ਦੀ ਵੇਵ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਦੀ ਵੇਵ ਜਿਹੜੀ ਹੈ ਉਹ ਜੇਕਰ ਚੱਲਦੀ ਹੈ ਤਾਂ 2022 ਦੇ ਵਿੱਚ ਵੀ ਜਿਹੜਾ ਕਾਂਗਰਸ ਉਹ ਸਰਕਾਰ ਬਣਾ ਸਕਦੀ ਹੈ ਪਰ ਜੇਕਰ ਅੱਜ ਗੱਲ ਕਰੀਏ ਕੈਪਟਨ ਅਮਰਿੰਦਰ ਸਿੰਘ ਹੁਣਾਂ ਦੀ ਕੈਪਟਨ ਅਮਰਿੰਦਰ ਸਿੰਘ ਵੀ ਜਿਹੜੇ ਨੇ ਕਾਂਗਰਸ ਤੋਂ ਜਿਹੜੇ ਉਹਨਾਂ ਦੇ ਵਰਕਰ ਨੇ ਉਹਨਾਂ ਨੂੰ ਤੋੜ ਕੇ ਆਪਣੀ ਪਾਰਟੀ 'ਚ ਲਗਾਤਾਰ ਸ਼ਾਮਲ ਕਰ ਰਹੇ ਨੇ ਲਗਾਤਾਰ ਜ਼ਿਲ੍ਹੇ ਦੇ ਪ੍ਰਧਾਨਾਂ ਦੀ ਨਿਯੁਕਤੀ ਜਿਹੜੀ ਹੈਗੀ ਆ ਉਹ ਵੀ ਹੁੰਦੀ ਜਾ ਰਹੀ ਹੈ ਕਿਵੇਂ ਵੇਖਦੇ ਹੋ ਕੈਪਟਨ ਅਮਰਿੰਦਰ ਸਿੰਘ ਵੱਲੋਂ ਜਿਸ ਤਰ੍ਹਾਂ ਪਾਰਟੀ ਦਾ ਵਿਸਥਾਰ ਕੀਤਾ ਜਾ ਰਿਹਾ ਤੁਹਾਨੂੰ ਲੱਗਦਾ ਕਿ ਫਰਕ ਜਿਹੜਾ ਹੈਗਾ ਕਾਂਗਰਸ ਨੂੰ ਪਊਗਾ ਇਸ ਦੇ ਨਾਲ ਜੀ ਬਿਲਕੁਲ ਫਰਕ ਬਿਲਕੁਲ ਪੈ ਸਕਦਾ ਕਿਉਂਕਿ ਕਾਂਗਰਸ ਕੈਪਟਨ ਅਮਰਿੰਦਰ ਸਿੰਘ ਆਪਣੀ ਪੂਰੀ ਫਾਰਮ ਦੇ ਅੰਦਰ ਹੈਗੇ ਆ ਹੀ ਇਜ਼ ਜਿਵੇਂ ਕਿ ਉਹਨਾਂ ਦਾ ਪਿੱਛੇ ਜਿਹੇ ਕੰਫੀਡੈਂਸ ਬੋਡੀ ਲੈਂਗੁਏਜ ਬੜੀ ਸਟਿਫ ਜਿਹੀ ਹੋ ਗਈ ਸੀ ਪਰ ਹੁਣ ਜਿਹੜੀ ਹੈ ਉਹ ਵਾਲੀ ਗੱਲ ਨਹੀਂ ਹੈਗੀ ਹੈ ਜਿੰਨਾ ਵੀ ਉਹ ਫਾਈਟ ਪੁੱਟ ਅਪ ਕਰ ਸਕਦੇ ਕੈਪਟਨ ਕਰਦੇ ਪਏ ਖਾਸ ਕਰਕੇ ਪਟਿਆਲਾ ਜਿਹੜਾ ਹਲਕਾ ਹੈਗਾ ਬਹੁਤ ਇੰਪੋਰਟੈਂਟ ਹੈਗਾ ਕਿਸੇ ਵੀ ਪੋਲੀਟੀਕਲ ਪਾਰਟੀ ਵਾਸਤੇ ਤਾਂ ਹੀ ਚਰਨਜੀਤ ਸਿੰਘ ਚੰਨੀ ਨੇ ਉੱਥੇ ਜਿਹੜੀ ਹੈ ਕੱਲ੍ਹ ਇੱਕ ਜਿਹੜਾ ਯੂਨੀਵਰਸਿਟੀ ਵੀ ਅਨਾਊਂਸ ਕੀਤੀ ਹੈ ਕਿ ਉੱਥੇ ਜਿਹੜੀ ਹੈ ਸਪਿਰਚੁਅਲ ਸਟੱਡੀਜ਼ ਨੂੰ ਲੈ ਕੇ ਚਾਹੇ ਉਹ ਹਿੰਦੂਆਂ ਦੇ ਗ੍ਰੰਥ ਹੈਗੇ ਆ ਮਹਾਂਭਾਰਤ ਰਾਮਾਇਣ ਦੇ ਲੈ ਕੇ ਉਹ ਪੂਰੀ ਦੀ ਪੂਰੀ ਜਿਹੜੀ ਹੈ ਉਹਦੇ ਤੇ ਸਟੱਡੀ ਕਰਨਗੇ ਇੰਡੀਕੇਟ ਕਰਦੇ ਆ ਕਿਉਂਕਿ ਇਹ ਲੱਗਦਾ ਕਿ ਕੈਪਟਨ ਅਮਰਿੰਦਰ ਦੇ ਨਾਲ ਜਿਹੜਾ ਜਾ ਕੇ ਕਾਫੀ ਸਾਰੇ ਹਿੰਦੂ ਕੌਂਸਟੀਚੁਐਂਸੀਜ਼ ਨੂੰ ਅਫੈਕਟ ਕਰ ਸਕਦਾ ਖਾਸ ਕਰਕੇ ਜਿਹੜੇ ਪਟਿਆਲਾ ਵਾਲੇ ਹਲਕੇ ਹੈਗੇ ਆ ਤੇ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਹੈ ਉਹ ਇੱਕ ਇੰਡੀਕੇਟ ਕਰਦੇ ਪਏ ਆ ਕਿ ਉਹ ਜਿਹੜਾ ਹੈਗਾ ਪੂਰਾ ਦਾ ਪੂਰਾ ਉਹਨੂੰ ਨਿਊਟਰਲਾਈਜ਼ ਕੀਤਾ ਕਿਵੇਂ ਕੀਤਾ ਜਾਏ ਤੇ ਕੈਪਟਨ ਹੈਗੇ ਆ ਕੈਪਟਨ ਜੇ ਘੱਟ ਤੋਂ ਘੱਟ 20-25 ਸੀਟਾਂ ਦੇ ਉੱਤੇ ਵੀ ਜਿਹੜੀ ਹੈ ਇਹ ਨਹੀਂ ਕਿ ਜਿੱਤਣਾ ਜ਼ਰੂਰੀ ਹੈਗਾ ਜੇ ਉਹ ਵੋਟ ਸ਼ੇਅਰ ਨੂੰ ਵੀ ਇੰਪੈਕਟ ਕਰਦੇ ਆ ਉਹਨੂੰ ਵੀ ਜੇ ਡਾਇਵਰਟ ਕਰਦੇ ਆ ਤੇ ਪੰਜਾਬ ਦੀ ਸਿਆਸਤ ਬਹੁਤ ਜ਼ਿਆਦਾ ਚੇਂਜ ਹੋ ਜਾਣੀ ਹੈ ਬਿਲਕੁਲ ਜੀ ਜੇਕਰ ਉਹ ਕਾਂਗਰਸ ਦੀ ਵੋਟ ਬੈਂਕ ਨੂੰ ਹਿਲਾਉਣ ਦੇ ਵਿੱਚ ਕਾਮਯਾਬ ਹੁੰਦੇ ਨੇ ਤਾਂ ਇਸਦਾ ਫਾਇਦਾ ਨਾ ਕੇਵਲ ਕੈਪਟਨ ਅਮਰਿੰਦਰ ਸਿੰਘ ਨੂੰ ਹੋਊਗਾ ਬਲਕਿ ਉਹਨਾਂ ਦੇ ਗੱਠਜੋੜ ਨੂੰ ਵੀ ਜਿਹੜਾ ਇਸਦਾ ਫਾਇਦਾ ਮਿਲ ਸਕਦਾ ਹੈ ਅਗਲੀ ਖਬਰ ਵੱਲ ਵਧਦੇ ਹਾਂ ਗੱਲ ਕਰਾਂਗੇ ਓਮੀਕਰੋਨ ਨੂੰ ਲੈ ਕੇ ਓਮੀਕਰੋਨ ਦੀ ਰਫ਼ਤਾਰ ਜਿਹੜੀ ਹੈ ਉਹ ਲਗਾਤਾਰ ਹੁਣ ਪਿਛਲੇ ਕੁਝ ਸਮੇਂ ਤੋਂ ਆਪਾਂ ਵੇਖਿਆ ਵਧਦੀ ਜਾ ਰਹੀ ਹੈ ਵਿਸ਼ਵ ਸਤਰ 'ਤੇ ਵੀ ਓਮੀਕਰੋਨ ਦੇ ਮਾਮਲੇ ਜਿਹੜੇ ਨੇ ਉਹ ਤੇਜ਼ੀ ਦੇ ਨਾਲ ਸਾਹਮਣੇ ਆ ਰਹੇ ਨੇ ਉੱਥੇ ਹੀ ਜੇਕਰ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਦੇ ਵਿੱਚ ਵੀ ਲਗਭਗ 84 ਤੋਂ ਵੱਧ
ਜਿਹੜੇ ਨੇ ਉਹ ਓਮੀਕਰੋਨ ਦੇ ਸਾਹਮਣੇ ਆਏ ਨੇ। ਇਹੀ ਕਾਰਨ ਹੈ ਕਿ ਥੋੜ੍ਹੀ ਜਿਹੀ ਸਤਰਕਤਾ ਜਿਹੜੀ ਹੈਗੀ ਆ ਉਹ ਸਰਕਾਰ ਆਪਣੇ ਤੌਰ 'ਤੇ ਵਰਤਦੀ ਹੋਈ ਨਜ਼ਰ ਆ ਰਹੀ ਹੈ। ਵੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਸਰਕਾਰ ਨਵੀਆਂ ਪਾਬੰਦੀਆਂ ਕੁਛ ਲਗਾਉਂਦੀ ਹੈ, ਇਸ 'ਤੇ ਵੀ ਜਿਹੜੀ ਆ ਉਹ ਸਾਰੇ ਦੀ ਨਜ਼ਰ ਬਣੀ ਹੋਈ ਹੈ। ਕਿਉਂਕਿ ਵਿਸ਼ਵ ਸਤਰ 'ਤੇ ਜੇਕਰ ਆਪਾਂ ਗੱਲ ਕਰੀਏ ਤਾਂ ਬਹੁਤ ਸਾਰੇ ਦੇਸ਼ਾਂ ਨੇ ਜਿਹੜਾ ਹੈਗਾ ਕੁਛ ਪਾਬੰਦੀਆਂ ਜਿਹੜੀਆਂ ਨੇ ਆਪਣੇ ਦੇਸ਼ਾਂ ਦੇ ਵਿੱਚ ਲਗਾਈਆਂ ਨੇ। ਇਹੀ ਕਾਰਨ ਹੈ ਕਿ ਹੁਣ ਨਜ਼ਰਾਂ ਜਿਹੜੀਆਂ ਨੇ ਉਹ ਭਾਰਤ 'ਤੇ ਵੀ ਬਣੀਆਂ ਹੋਈਆਂ ਨੇ, ਕਿਉਂਕਿ ਬਹੁਤ ਵੱਡਾ ਆਬਾਦੀ ਹੋਣ ਦੇ ਕਾਰਨ ਖਤਰਾ ਜਿਹੜਾ ਹੈਗਾ ਉਹ ਸਾਨੂੰ ਜ਼ਿਆਦਾ ਭਾਰਤ 'ਤੇ ਵੀ ਜਿਹੜਾ ਮਟਰਾਂ ਦਾ ਨਜ਼ਰ ਆਉਂਦਾ। ਵਿਨੇ ਜੀ ਕਿਵੇਂ ਵੇਖਦੇ ਹੋ ਓਮੀਕਰੋਨ ਨੂੰ ਲੈ ਕੇ, ਕਿਉਂਕਿ ਲਗਾਤਾਰ ਮਾਮਲੇ ਜਿਹੜੇ ਨੇ ਉਹ ਵੱਧਦੇ ਜਾ ਰਹੇ ਹੈ। ਜੀ ਜੀ ਦੇਖੋ, ਓਮੀਕਰੋਨ ਨੂੰ ਲੈ ਕੇ ਸਾਰਾ ਈਵਨ ਕੈਨੇਡਾ ਦੇ ਅੰਦਰ ਵੀ ਜਿਹੜੀ ਹੈ ਸਰਕਾਰ ਨੇ ਜਿੰਨੀ ਵੀ ਰਿਆਇਤਾਂ ਦਿੱਤੀ ਸੀ, ਖਾਸ ਕਰਕੇ ਪਬਲਿਕ ਪਲੇਸਿਸ ਤੇ ਜਿਹੜੀ ਮੀਟਿੰਗਸ ਹੋਣੀਆਂ ਸੀ ਜਿੱਥੇ ਕਿ ਜ਼ਿਆਦਾ ਰੈਸਟੋਰੈਂਟ ਪਬਸ ਬਾਰ ਦੇ ਅੰਦਰ ਜਿੱਥੇ ਜ਼ਿਆਦਾ ਇਕੱਠ ਹੁੰਦਾ ਹੈ, ਉੱਥੇ ਉਹਨਾਂ ਨੇ ਜਿਹੜੀ ਲਿਮਿਟ ਪਹਿਲੇ ਜਿਹੜੀ ਰਿਲੈਕਸੇਸ਼ਨ ਦਿੱਤੀ ਸੀ ਹੁਣ ਉਹ ਜਿਹੜੀ ਲਿਮਿਟ ਹੈ ਦੁਬਾਰਾ ਉਹਨਾਂ ਨੇ ਘਟਾ ਦਿੱਤੀ ਹੈ ਬਾਈ 50%। ਤੇ ਨਾਲ ਦੂਜੀ ਗੱਲ ਇਹ ਵੀ ਹੈਗੀ ਹੈ ਕਿ ਅਜੇ ਤੱਕ ਵਾਇਰਸ ਦਾ ਜਿਹੜਾ ਰੀਅਲ ਬਿਹੇਵੀਅਰ ਹੈਗਾ ਉਹ ਪਤਾ ਨਹੀਂ ਹੈਗਾ ਕਿਸੇ ਨੂੰ ਵੀ, ਤੇ ਸਰਕਾਰਾਂ ਉਹ ਐਕਚੁਅਲੀ ਇੱਕ ਥੋੜੀ ਜਿਹੀ ਰਾਹਤ ਦਿੰਦਾ ਹੈ ਸਾਨੂੰ, ਇੱਕ ਥੋੜੀ ਜਿਹੀ ਰਿਆਇਤ ਵੀ ਮਿਲਦੀ ਹੈ ਤੇ ਕਿ ਜਿਹੜਾ ਇਹ ਹੈਗਾ ਓਮੀਕਰੋਨ ਜਿਹੜਾ ਮੇ ਬੀ ਇਟਸ ਨੋਟ ਦੈਟ ਸਵੀਅਰ ਜਿੰਨਾ ਕਿ ਹੋਣਾ ਚਾਹੀਦਾ। ਦੂਜੀ ਗੱਲ ਇਹ ਹੈਗੀ ਕਿ ਹੋਰ ਜਿਹੜੀ ਫਲਾਈਟਸ ਨਾਲ ਐਵੀਏਸ਼ਨ ਇੰਡਸਟਰੀ ਨੂੰ ਜਿਹੜੀ ਕਿ ਹੁਣੇ ਇਕਨੋਮੀ ਇੱਕ ਰਿਵਾਈਵ ਹੋ ਹੀ ਰਹੀ ਸੀ ਉਹਨੂੰ ਜਿਹੜਾ ਹੈ ਕਾਫੀ ਜ਼ਿਆਦਾ ਜਿਹੜਾ ਹੈ ਉਹ ਅਸਰ ਪੈ ਰਿਹਾ ਇਸ ਟਾਈਮ, ਤੇ ਅੱਗੇ ਆ ਕੇ ਜਿਹੜੇ 15-20 ਦਿਨਾਂ ਦੇ ਅੰਦਰ ਇਹ ਸਿਚੁਏਸ਼ਨ ਬਹੁਤ ਜ਼ਿਆਦਾ ਕਲੀਅਰ ਹੋਏਗੀ। ਆਏ ਸਾਇੰਟਿਸਟ ਜਿਹੜੇ ਹੈ ਇਹ ਬਿਹੇਵੀਅਰ ਪੈਟਰਨ ਨੂੰ ਜਿਹੜਾ ਸਟੱਡੀ ਕਰਦੇ ਪਏ ਆ ਉਹ ਪੋਜ਼ਿਟਿਵ ਖਬਰ ਦੇ ਨਾਲ ਲੈ ਕੇ ਆਉਣ ਤਾਂ ਕਿ ਜਿਹੜਾ ਜ਼ਿਆਦਾ ਇੰਪੈਕਟ ਜਿਹੜਾ ਇਹਦੇ ਨਾਲ ਇਹ ਇੰਨਾ ਜ਼ਿਆਦਾ ਸਵੀਅਰ ਨਹੀਂ ਦੱਸਿਆ ਜਾ ਰਿਹਾ ਪਰ ਕੰਟੇਜੀਅਸ ਜ਼ਰੂਰ ਹੈਗਾ, ਇਹਦੇ ਨਾਲ ਜਿਹੜਾ ਉਦਾਂ ਦਾ ਮਾਹੌਲ ਨਾ ਬਣੇ ਜਿਹੜਾ ਕਿ 1-1.5 ਸਾਲ ਪਹਿਲੇ ਬਣ ਗਿਆ ਸੀ। ਜੀ ਬਿਲਕੁਲ ਵਿਨੀਤ ਜੀ, ਤੁਸੀਂ ਏਵੀਏਸ਼ਨ ਮਾਰਕੀਟ ਦੀ ਗੱਲ ਕੀਤੀ ਹੈ ਪਰ ਲਗਾਤਾਰ ਆਪਾਂ ਵੇਖਿਆ ਕਿ ਇਸ ਮਾਰਕੀਟ ਦੇ ਵਿੱਚ ਮਤਲਬ ਜਿਹੜੇ ਇੰਪਲਾਈਜ਼ ਨੇ, ਜੇਕਰ ਇੰਪਲਾਈਜ਼ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਵੀ ਕਾਫੀ ਨੁਕਸਾਨ ਸਹਿਣਾ ਪਿਆ ਕਿਉਂਕਿ ਨਾ ਤਾਂ ਫਲਾਈਟਸ ਚੱਲ ਸਕੀਆਂ ਅਤੇ ਨਾ ਹੀ ਕੰਪਨੀਆਂ ਜਿਹੜੀਆਂ ਉਹਨਾਂ ਨੂੰ ਉਹਨਾਂ ਦੀ ਪੇਮੈਂਟ ਜਿਹੜੀ ਹੈਗੀ ਉਹ ਵੀ ਅਦਾ ਕਰ ਸਕੀ ਹੈ। ਦੂਜੇ ਪਾਸੇ ਬਹੁਤ ਸਾਰੇ ਜੇਕਰ ਮੈਂ ਭਾਰਤ ਦੀ ਹੀ ਗੱਲ ਕਰਾਂ ਤਾਂ ਬਹੁਤ ਸਾਰੇ ਇਹ ਲੋਕ ਨੇ ਜੋ ਟਰੈਵਲ ਵੀ ਨਹੀਂ ਕਰ ਸਕੇ ਅਤੇ ਉਹਨਾਂ ਦੀਆਂ ਟਿਕਟਾਂ ਵੀ ਜਿਹੜੀਆਂ ਸਨ ਉਹ ਵੀ ਰੱਦ ਹੋ ਗਈਆਂ ਅਤੇ ਪੈਸੇ ਵੀ ਅਜੇ ਤੱਕ ਉਹ ਲੈਂਦੇ ਹੋਏ ਜਿਹੜੇ ਨੇ ਉਹ ਟਰੈਵਲਰਸ ਦੇ ਚੱਕਰ ਮਾਰਦੇ ਨਜ਼ਰ ਆ ਰਹੇ ਨੇ ਕਿਉਂਕਿ ਨਾ ਤਾਂ ਉਹਨਾਂ ਨੂੰ ਪੈਸੇ ਮਿਲ ਰਹੇ ਨੇ, ਨਾ ਹੀ ਉਹਨਾਂ ਨੂੰ ਪੂਰੀ ਜਾਣਕਾਰੀ ਜਿਹੜੀ ਹੈਗੀ ਹੈ ਨਾ ਸਰਕਾਰ ਵੱਲੋਂ ਅਤੇ ਨਾ ਹੀ ਕੰਪਨੀਆਂ ਦੇ ਵੱਲੋਂ ਜਿਹੜੀ ਆ ਉਹ ਮਿਲਦੀ ਹੋਈ ਨਜ਼ਰ ਆ ਰਹੀ ਹੈ ਕਿ ਜੇਕਰ ਓਮੀਕਰੋਨ ਦਾ ਖਤਰਾ ਲਗਾਤਾਰ ਵੱਧਦਾ ਰਿਹਾ, ਕਿਉਂਕਿ ਜਿਵੇਂ ਤੁਸੀਂ ਦੱਸਿਆ ਕਿ ਥੋੜ੍ਹੀ ਜਿਹੀ ਹੁਣ ਏਵੀਏਸ਼ਨ ਮਾਰਕੀਟ ਦੇ ਵਿੱਚ ਬੂਸਟਅਪ ਜਿਹੜਾ ਸੀ ਉਹ ਆਉਂਦਾ ਹੋਇਆ ਨਜ਼ਰ ਆ ਰਿਹਾ ਸੀ, ਪਾਬੰਦੀਆਂ ਜਿਹੜੀਆਂ ਸਨ ਉਹ ਹਟਦੀਆਂ ਹੋਈਆਂ ਨਜ਼ਰ ਆ ਰਹੀਆਂ ਸਨ, ਪਰ ਹੁਣ ਜਿਸ ਤਰ੍ਹਾਂ ਆਪਾਂ ਇੱਕ ਵਾਰ ਫਿਰ ਦੇਖ ਰਹੇ ਹਾਂ ਕਿ ਪਾਬੰਦੀਆਂ ਉਹ ਲੱਗ ਰਹੀਆਂ ਨੇ, ਇਹਨਾਂ ਨੂੰ ਕਿਵੇਂ ਵੇਖਦੇ ਹੋ? ਜੀ ਜੀ ਬਿਲਕੁਲ, ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਕਾਫੀ ਸਾਰੀ ਜਿਹੜੀ ਈਵਨ ਸਿਰਫ ਟਰੈਵਲ ਏਜੰਟ ਨਹੀਂ ਕਾਫੀ ਏਅਰਲਾਈਨਸ ਜਿਹੜੀ ਹੈਗੀ ਹੈ, ਕਾਫੀ ਲੋਕ ਜਿਹੜੇ ਆਏ ਸੀ ਭਾਰਤ ਪਾਕਿਸਤਾਨ ਜਾਂ ਸਾਊਥ ਏਸ਼ੀਅਨ ਕੰਟਰੀਜ਼ ਦੇ ਅੰਦਰ ਜਿਹੜੇ ਆਏ ਸੀ ਉਹ ਇਹ ਸੋਚ ਕੇ ਆਏ ਸੀ 2-3 ਮਹੀਨੇ ਦੇ ਬਾਅਦ ਉਹਨਾਂ ਨੇ ਵਾਪਸ ਜਾਣਾ। ਏਅਰਲਾਈਨਸ ਈਵਨ ਏਅਰਲਾਈਨ ਕੰਪਨੀ ਨੇ ਜਿਹੜੀ ਉਹਨਾਂ ਨੂੰ ਰਿਟਰਨ ਟਿਕਟ ਇਨੀਸ਼ੀਅਲੀ ਜ਼ਰੂਰ ਇਸ਼ੂ ਕੀਤੇ ਸੀ ਪਰ ਉਹ ਡਿਲੇ ਹੁੰਦੇ ਗਏ ਐਂਡ 'ਚ ਆ ਕੇ ਜਿਹੜੀ ਉਹਨਾਂ ਨੇ ਕਮਿਊਨੀਕੇਸ਼ਨ ਜਿਹੜੀ ਹੈ ਟਰੈਵਲਰਸ ਨਾਲ ਉਹ ਖਤਮ ਹੀ ਕਰ ਦਿੱਤੀ। ਰਿਟਰਨ ਟਿਕਟ ਜਿਹੜਾ ਸੀਗਾ, ਹਾਲਾਂਕਿ ਕੋਈ ਐਕਸਪੈਕਟ ਨਹੀਂ ਕਰਦਾ ਕਿ ਵੱਡੇ ਇੰਨੇ ਵੱਡੇ ਪੱਧਰ ਦੀ ਜਿਹੜੀ ਹੈ ਐਵੀਏਸ਼ਨ ਕੰਪਨੀਆਂ ਵੀ ਏਦਾਂ ਕਰ ਸਕਦੀ ਹੈ, ਤੇ ਉਹਦੇ ਨਾਲ ਟਰੈਵਲ ਏਜੰਟ ਵੀ ਪਰੇਸ਼ਾਨ ਹੋਏ ਆ ਤੇ ਐਵੀਏਸ਼ਨ ਕੰਪਨੀਆਂ ਕੋਲ ਜਿਹੜੇ ਸਪੈਸ਼ਲ ਰਾਈਟਸ ਹੈਗੇ ਆ ਕੋਰੋਨਾ ਵਾਇਰਸ ਨੂੰ ਲੈ ਕੇ ਉਹ ਕਿਵੇਂ ਵੀ ਲਾਅ ਨੂੰ ਟਵੀਕ ਕਰ ਸਕਦੇ ਆ। ਇਸ ਦੇ ਨਾਲ ਜਿਹੜੀ ਹੈ ਕਾਫੀ ਜ਼ਿਆਦਾ ਲੋਕਾਂ ਦਾ ਪੈਸੇ ਦਾ ਤਾਂ ਨੁਕਸਾਨ ਹੋਇਆ ਹੀ ਹੋਇਆ, ਇੱਕ ਦੂਜਾ ਜਿਹੜਾ ਹੈਗਾ ਨਾਲੇ ਜਿਹੜੀ ਵਾਪਸ ਜਾਣ ਦੀ ਟਿਕਟਾਂ ਹੈਗੀ ਆ ਦੇ ਆ ਮਲਟੀਪਲਾਈ ਬਾਈ 5-6 ਟਾਈਮਸ, ਜਿਹੜੀ ਤੁਸੀਂ ਟਿਕਟ ਤੁਹਾਨੂੰ ਆਈਡੀਆ ਲੈ ਲਓ ਜਾਂ 50,000 ਚ ਮਿਲਦੀ ਸੀ ਉਹ ਟਿਕਟ ਜਿਹੜੀ ਹੈ ਇਸ ਟਾਈਮ 2.5 ਲੱਖ ਦੀ ਹੋਈ ਵੀ ਆਰਾਮ ਦੇ ਨਾਲ, ਉਹ ਵੀ ਯੂ ਹੈਵ ਟੂ ਗੋ ਥਰੂ ਡਾਇਰੈਕਟ ਫਲਾਈਟ ਦੀ ਜਿਹੜੀ ਹੈ ਸੁਵਿਧਾ ਬੜੀ ਘੱਟ ਹੈਗੀ ਹੈ, ਤੁਹਾਨੂੰ ਜਿਹੜਾ ਹੈ ਜਿਹੜਾ ਬਾਏ ਥਰਡ ਕੰਟਰੀ ਜਿਹੜਾ ਜਾਣ ਦੀ ਜਿਹੜੀ ਹੈ ਜ਼ਿਆਦਾ ਇਸ ਟਾਈਮ ਜਿਹੜਾ ਮਾਹੌਲ ਬਣਿਆ ਹੋਇਆ ਉਹਦੇ 'ਚ ਜਿਹੜਾ ਤੁਹਾਡਾ ਖਰਚਾ ਇੱਕ ਬੰਦੇ ਦਾ, ਕਿਉਂਕਿ ਸਟੂਡੈਂਟਸ ਪਿੱਛੇ ਕਾਫੀ ਜ਼ਿਆਦਾ ਗਏ ਸੀ ਉਹਨਾਂ ਦਾ ਖਰਚਾ ਇੱਕ ਮਲਟੀਪਲਾਈਡ ਬਾਏ 5 ਟਾਈਮਸ ਜਿਹੜਾ ਕਿ ਉਹਨਾਂ ਨੇ ਕਦੇ ਇਮੈਜਿਨ ਨਹੀਂ ਕੀਤਾ ਸੀ। ਬਿਲਕੁਲ ਜੀ, ਕਿਉਂਕਿ ਇਹੀ ਕਾਰਨ ਹੈ ਕਿ ਅੱਜ ਜਿਸ ਟਿਕਟ ਦਾ ਰੇਟ 40-50 ਹਜ਼ਾਰ ਰੁਪਏ ਹੁੰਦਾ ਸੀ ਅੱਜ 2-2 ਲੱਖ ਰੁਪਏ ਤੱਕ ਦਾ ਉਹਨਾਂ ਰੇਟ ਜਿਹੜੇ ਨੇ ਉਹ ਪਹੁੰਚੇ ਹੋਏ ਨੇ। ਉੱਥੇ ਹੀ ਜੇਕਰ ਹੁਣ ਆਪਾਂ ਗੱਲ ਕਰੀਏ ਅਗਲੀ ਖਬਰ ਦੀ, ਖਾਸ ਕਰਕੇ ਕਰਨਾਟਕ ਵਿਧਾਨ ਸਭਾ 'ਚ ਬਲਾਤਕਾਰ ਹੋਣਾ ਹੀ ਹੈ ਤਾਂ ਇਸਦਾ ਮਜ਼ਾ ਲਓ ਕਹਿ ਕੇ ਵਿਵਾਦ ਪੈਦਾ ਕਰਨ ਵਾਲੇ ਕਾਂਗਰਸ ਦੇ ਸੀਨੀਅਰ ਵਿਧਾਇਕ ਅਤੇ ਵਿਧਾਨ ਸਭਾ ਦੇ ਸਾਬਕਾ ਪ੍ਰਧਾਨ KR ਰਮੇਸ਼ ਕੁਮਾਰ ਨੇ ਆਪਣੀ ਇਸ ਟਿੱਪਣੀ 'ਤੇ ਆਖਿਰਕਾਰ ਮਾਫ਼ੀ ਮੰਗ ਲਈ ਹੈ। ਅਸੀਂ ਆਪਣਾ ਪੂਰਾ ਮਾਮਲਾ ਦੱਸ ਦਈਏ ਕਿ KR
रमेश कुमार ने जिहड़ा सी विधानसभा दे विच इस ते टिप्पणी दित्ती सी, उन्होंने कहा सी कि जेकर बलात्कार होना ही है तां इसका मजा लो, तां उसनू लै के जिथे नैशनल कमिश्नर जिहड़े ने वूमेन दे उन्होंने भी आपत्ति जताई सी, उत्थे ही सांसद बचन जिहड़े ने उन्होंने भी जिहड़ी सी इस ते आपत्ति जिहड़ी हैगी अज लोक सभा दे विच राज सभा दे विच जिहड़ी हैगी उह जताई हैगी है। इसनू लै के भी जिहड़ा इक विवाद जिहड़ा उह कांग्रेस दे खिलाफ खड़ा हो गया ते इसनू लै के हुण आखिरकार उन्होंने माफ़ी जिहड़ी है उह मंग ली है। वीरे जी तुहानूं लगदा है कि इस तरह की बयानबाजी विधानसभा दे विच देना ही जिहड़ा हैगा इक बड़ी वड्डी बंदे दी सोच नूं जिहड़ा हैगा उह उजागर करदी है कि किस तरह महिलावां प्रति सत्कार जिहड़ा हैगा उह घटदा जा रिहा है। जेकर इक व्यक्ति विधानसभा दे अंदर खड़ के इस तरह की टिप्पणी करदा तां बाहर उस तो किस तरह की जिहड़ी हैगी आपां सोच सकदे आ कि उह महिलावां दे नाल व्यवहार करदा होवेगा। जी देखो एक बहुत ही हाईली इनसेंसिटिव स्टेटमेंट हैगी है, नाल जिहड़ा ये भी रिफ्लैक्ट करता है कि तुहाडे बैकग्राउंड किस फैमिली बैकग्राउंड तों तुसीं आए हो, तुहाडी किवें दी अपब्रिंगिंग हुई है, बिकॉज वो सारे दे सारे संस्कार हैगे जब बंदा इदां दी कोई स्टेटमेंट है उहदे च झलकदे हुंदे आ। इदां दी वह भी एक जिहड़ा लोकतंत्र दे हिस्से दे नाल सिस्टम दे नाल चुनिया होया एक बंदा विधानसभा मोस्ट रिस्पेक्टेबल हाउस उत्थे जाके इदां दी कोई गल करे ते उहदे नाल जिहड़ी है उहदी मानसिकता तां झलकदी झलकदी है। एक जिहड़ा चिंतन की भी लड़ हैगी है कि किवें जिहड़े साडे वार्तालाप होंदे आ चाहे फ्रेंड सर्कल दे अंदर हैगी है इनफॉर्मल भाषा हैगी है लैंग्वेज हैगी है उहदे दे अंदर भी जिहड़ा तुसीं किन्ना नॉन सीरियसली जिहड़ा फेयर सेक्स दे उत्ते तुसीं टिप्पणी कर सकते हो। इदां दा क्योंकि असी अमूमन राजनेता जिहड़े काफ़ी ज्यादा सियासतदान जिहड़े हैगे आ उहनां नूं तुसीं 8% जिहड़ा उहनां दी तुसीं गल्लबात सुण लो ते तुसीं यकीन नहीं कर सकते कि इह जिहड़े आ इन्ना रिस्पेक्टेबल अहुदे ते जिहड़े आ बैठे होने आ ते उहनां दी जिहड़ी पब्लिक इमेज हैगी आ उह कुछ होर हुंदी आ, बट इन परसन जिहड़े आ उहनां दा व्यवहार उह बिल्कुल डिफरेंट हुंदा है। बिल्कुल जी बिल्कुल कोई भी आस नहीं करेगा कि एक विधायक जदों एक महिलावां दे तरी दे बारे इस तरह की टिप्पणी करता है तो उसके खिलाफ विरोधता जी होनी सी स्वाभाविक ही है। विनय जी तुसी वाई मीडिया दे नाल जुड़े बहुत बहुत धन्यवाद। धन्यवाद। दोस्तों ये सन पंजाब ते दे देश दे नाल संबंधित कुछ मुद्दे ते चर्चा असी तुहानू रोज़ाना जिहड़े ने पंजाब दे वख-वख मुद्दियां दे देश दे वख-वख मुद्दियां दे बारे जाणू कराउंदे आ। फिलहाल बन्नू भी दो इजाजत ते तुसी जुड़े रहो वाई मीडिया ग्रुप दे नाल। धन्यवाद।